ਇਹ ਸਾਡੇ ਸੰਦੀਪ ਭਾਜੀ ਸਮਾਨ ਇਕੱਠਾ ਕਰ ਰਹੇ, ਤਿਆਰੀ ਕਰਦੇ ਬੱਤਰਾਂ ਨੂੰ ਜਾਣ ਦੀ। ਇਹ ਸਾਡੇ ਦੂਸਰੇ ਭਾਜੀ ਦੇਖੋ ਸਮਾਨ ਇਕੱਠਾ ਕਰ ਰਹੇ, ਬਿਲਕੁਲ ਭਾਜੀ ਕੰਪਲੀਟ ਸ਼ੈੱਡ। ਸੈਂਟਰ 'ਚ ਗਾਰਡਰ ਖੜੇ ਕੀਤੇ ਹੋਏ ਭਾਜੀ, ਆਹ ਦੇਖੋ ਭਾਜੀ, ਆਹ ਉੱਪਰ ਵੀ ਗਾਰਡਰ ਪਾਏ ਹੋਏ, ਆਹ ਦੇਖੋ ਭਾਈ ਸਾਰੇ ਗਾਰਡਰ 1.5-3 ਦੀ ਪੈਪ, ਆਹ ਦੇਖੋ ਭਾਈ।